बिस्मिल्लाहिर्रहमानिर्रहीम, अस्सलामु अलैकुम प्यार दोस्तों, मेरा नाम है आतिफ शहजाद, आप देख रहे हो जानी पहचान। दोस्तों जी, 2 सितंबर 2024 और दिन है आज सोमवार का। रेगुलर बेसिस की वीडियो है अवान कैटल डेयरी फार्म की, लोकेशन जी हवेली ब्रिज लाल तहसील बलवाल जिला सरगोधर। अज फिर तो थोड़े लिए माशा जी बड़े टॉप क्लास के जानवर लैके आए हैं। अज की बाई मौसम की वीडियो मेरे ख्याल से इस महीने 2 महीने च लगन वाली सब तो टॉप की वीडियो होने वाली है, क्योंकि अज जो जानवर असं देखते हैं अमेरिकन फ्रीजियन जर्सियां हर तरह का म्यारी क्वालिटी वाला माल आई दस्तियाब है। वीडियो किन्ने जानवर ने डिटेल लेने हैं। सलाम वालेकुम। आज अमेरिकन फ्रीजियन इतना क्रॉस जर्सी जर्सी भी विखावांगे, फ्रीजियन भी, अमेरिकन भी। एंड तक वीडियो देखनी, चलते रहे, सब्सक्राइब कर लो। सालम इंटरचेंज तो तकरीबन कोई 5-6 किलोमीटर का फासला, वेली ब्रिज लाल और बलवाल शहर तो भी 5-6 किलोमीटर का फासला चलता पहले मलकी ब्रिज। मजीद इस तरह की वीडियो देखने के लिए हमारे जानी बेस्ट चैनल को सब्सक्राइब करें और बेल आइकन को प्रेस करें, ताकि मजीद इस तरह की वीडियो की नोटिफिकेशन आपको टाइम पर मिलती रहे। बिस्मिल्लाहिर्रहमानिर्रहीम। दोस्तों जी, पहला जानवर स्क्रीन के ऊपर आप दोस्तों के सामने, माशाल्लाह जी भाई मौसम के पास खड़ा वेली ब्रिजलाल तहसील बुलवाल जिला सरगोधा में, और माशाल्लाह टॉप क्लास ही रहे। जानवर की हाइट, वेट, बॉडी स्ट्रक्चर तो सामने है, तो जो जानवर नु थानू पूरा विखाना है, आखना है कि जानी भाई वाकई शौक करा के गल दसी है। एक बार फेस नु वेखो, ए होंगी जो माशाल्लाह जी वछियां की क्वालिटी बदे की गल, कि जो असं थानू माशाल्लाह जी दंद मूह पट के विखाने ने, तुम आखना है जानी यार बड़ी कोई शह ला के विखा छी है। ऐ जे शौक माशाल्लाह का कमेंट जरूर करना है, चैनल तो नवे सबसक्राइब करके बैल दबन दबाना, क्योंकि असं थोड़े वास्ते कोशिश करने अच्छी तो अच्छी चीज़ लैके आइए। और माशाल्लाह यंग चीज़ों पर फोकस रखो, दो की थान एक रखो, ए चेक करो। एक बार यार दंदों विखाई, फिर उस तो बाद करता रही भाई मौसम दंद मूह चुकी कितनी है इतने। हूँ मैं क्या गल करनी, दोंदी दोंदी भाई जिंदाबाद, फर्स्ट लैक्टेशन मुंह च दो दंद, पहला सुगा बच्ची सुनी जे काबू करना पीछे कर। शबीर भाई क्वालिटी दे उते फोकस, ए जाने भाई क्वालिटीयां तो सारीयां गावां च आपा पोंदियां ने, लेकिन ए क्वालिटी लभण लगिया सके साल लगदे वाकई कमाल ही पूरा ही रे जिनुआ कि तने पूरी चीज अले कितना टाइम अंदाज ले जाना, एक हफ्ता जानी भाई लाना जे तकरीबन हफ्ता लै जी ना वेखो एक बारी कच्ची पई है मौसम होते बखा दी है जेडी चीज देखो ले हर जानवर देखो नहीं होंदी एंजे कोई टोरी गा रहे कुछ भी कौन गुल्ला पर बच्ची हो तो सारीयां नहीं जे लग दो तो जी फर्स्ट लैक्टेशन सोने गुल्लियां दे नाल अंडर दी क्वालिटी बेहतरीन यार एक बारी फेर के बखा एक जानवर पूरा बखा खैर क्वालिटी ते फोकस करो जी दो दी जात एक रख लो कुछ करो चंगी रख लो बाकी ए चीज तुहाडे सामने है दोंदी हो के जितनी खुली वैड है जितने दे कोल बॉडी स्ट्रक्चर है ब्लड लाइन है हर जानवर दे कोल नहीं होंदी और तुहाडा ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਚੰਗੀ ਰੱਖਣ ਦੀ ਇੱਕ ਤੋਂ ਵੱਧ ਕੇ ਇੱਕ ਰੱਖਣ ਦੀ ਬਾਕੀ ਮਾਸ਼ਾਅੱਲਾ ਜੀ ਜਾਨਵਰ ਹਰ ਤਰ੍ਹਾਂ ਦੇ ਮਿਆਰੀ ਖਲੋਤੇ ਹੁੰਦੇ ਨੇ ਹਰ ਜਗ੍ਹਾ ਤੇ ਖਲੋਤੇ ਹੁੰਦੇ ਨੇ ਪਰ ਜਿੱਥੇ ਚੰਗਾ ਜਾਨਵਰ ਲੱਭੇ ਦੇਰ ਨਾ ਲਾਇਆ ਕਰੋ ਮੌਸਮ ਜਾਨਵਰ ਕਿੰਨੇ ਦਾ ਚਾਨੀ ਭਾਈ ਸਜੇ ਲੈਣਾ ਨੇ ਬੱਚੀ ਨੇ ਹਫਤਾ ਤਕਰੀਬਨ ਅੱਗੇ ਦੋ ਦੰਦੇ ਇਨਸ ਬ੍ਰੀਡ ਬ੍ਰਾਹਮਣ ਪਤਾ ਹੁਸਨ ਇਸ ਦਾ ਅੱਲਾ ਪਾਕ ਨੇ ਜਿਹੜਾ ਬਣਾਇਆ ਖਿਲੇ ਆ ਵੇਖ ਖਬਰਾਂ ਦੇ ਸਾਹਮਣੇ ਜਿਹੜਾ ਅੱਲਾ ਪਾਕ ਹੁਸਨ ਇਸ ਨੂੰ ਲਾਇਆ ਨਾ ਜੀ ਤੇ ਰੋ ਰੋ ਸਾਰੀਆਂ ਨਹੀਂ ਲੱਭਦੇ ਗੱਲ ਪਿਆਰ ਦੀ ਕਰੀ ਯਸ ਨੋ ਭਾਈ ਇਹ ਭਾਰਤ ਮੰਗਵਾਈਏ ਨਾ
ਕਦਰ ਹੁੰਦੀ ਹੈ ਵੱਧ ਇਹਨਾਂ ਦੀ, ਜਦੋਂ 14 ਲੱਖ ਰੁਪਇਆ ਪਾਕਿਸਤਾਨੀ ਦੇਵੀਏ ਨਾ, ਅੱਛਾ ਉਸ ਟਾਈਮ ਇਹਨਾਂ ਦੀ ਕਦਰ ਬਾਲੀ ਹੁੰਦੀ। ਅੱਜ ਕਿੰਨੇ ਦੀ ਅੱਜ? ਲੇਕਿਨ ਅੱਜ ਅਸੀਂ ਦੇਣੀ ਹੈ 12 ਰੇਟ ਤੋਂ ਅੱਧੇ ਰੇਟ ਤੇ। ਮੁਹੱਬਤ ਨਾਲ ਗੱਲ ਕਰੀਏ, ਬੱਚੀ ਮੇਰੀ 7.5 ਲੱਖ ਰੁਪਈਏ। ਅੱਛਾ, ਲੇਕਿਨ ਜਿਸ ਭਾਈ ਤੋਂ ਪਸੰਦ ਆਵੇ ਫਾਈਨਲ 6,75,000 ਦੀ ਬੱਚੀ ਦੇਣੀ। 6,75,000 ਦੀ ਮੂੰਹ ਚ ਦੋ ਦੰਦ ਦੀ ਆਈ ਦੀ ਵੀਡੀਓ ਬੜੀ ਨਵਾਬ ਨਯਾਬ ਹੈ ਔਰ ਚੀਜ਼ਾਂ ਤੁਹਾਡੇ ਸਾਹਮਣੇ ਨੇ। ਫੋਕਸ ਕਰਿਆ ਕਰੋ ਬਰੀਡ ਦੇ ਉੱਤੇ, ਅੱਜ 10-1 ਜਾਨਵਰ ਵਿਖਾਣੇ ਨੇ ਤੇ ਐਨ ਇੱਕ ਤੋਂ ਵੱਧ ਕੇ ਕਿਆ ਪੂਰੀ ਲਾਈਨ ਲੱਗੀ ਪਈ। ਜੇ ਵੀਡੀਓ ਐਂਡ ਤੱਕ ਵੇਖੋ ਚਲਤੇ ਦਾ ਨੰਬਰ 2 ਕੀ ਤਰਫ। ਦੋਸਤੋ ਜੀ ਚੈੱਕ ਆਊਟ ਕਰੇ ਜਾਨਵਰ ਨੰਬਰ 2 ਜੀ। ਆਜ ਵੀਡੀਓ ਉਨ ਦੋਸਤੋ ਕੇ ਲੀਏ ਜੋ ਮਾਸ਼ਾ ਜੀ ਸ਼ੌਕ ਸੇ ਦੇਖਤੇ ਔਰ ਕੁਆਲਿਟੀ ਮੰਗਤੇ ਹੈ। ਮਾਸ਼ਾ ਅੱਲਾਹ A1+ ਕੈਟਾਗਰੀ ਐਸੇ ਅਮੈਰੀਕਨ ਹੀਰੇ ਮਾਸ਼ਾ ਜੀ ਰੋਜ਼ ਰੋਜ਼ ਕੋ ਨਹੀਂ ਮਿਲਤੇ ਔਰ ਮਾਸ਼ਾ ਅੱਲਾਹ ਭਾਈ ਮੋਹਸਨ ਕੇ ਪਾਸ ਤੋਂ ਆਜ ਹੈਵੀ ਵੇਟ ਦਾਣੇ ਇੱਕ ਤੋਂ ਵੱਧ ਕੇ ਇੱਕ ਚਮਕ ਨਸਲ ਪ੍ਰਿੰਟ ਤਕਰਾਰ ਪੁੱਠੇ ਦੀ ਫੋਕਸ ਕਰਨਾ ਔਰ ਤੁਹਾਨੂੰ ਜਾਨਵਰ ਪੂਰਾ ਵਿਖਾਣਾ ਹੈ। ਇੱਕ ਵਾਰ ਜ਼ਰਾ ਨਸਲ ਵੇਖ ਮੋਹਸਨ ਭਾਈ ਅਮੈਰੀਕਨ ਹੈ ਪੂਰਾ ਜਾਨੀ ਭਾਈ ਇਹ ਤੇ ਬ੍ਰਾਂਡ ਵੀ ਦਿਸਦੀ ਪਈ ਕਿ ਇਸ ਤੋਂ ਬਾਅਦ ਅਮਰੀਕਨ ਕਿਹੜੀ ਲੱਭ ਸਕਦੇ ਔਰ ਇੱਥੇ ਪੁੱਠਾ ਸਟ੍ਰੇਟ ਹੱਡੀ ਵੱਡਾ ਜਾਨਵਰ ਹੈ ਸਿਰਫ ਅਜੇ 10 ਦਿਨ ਕੱਢਦੀ ਬੱਚੀ 10 ਦਿਨ ਪੱਕੇ ਕੱਢਦੀ ਬੱਚੀ ਟੋਰ ਕੇ ਵਿਖਾ ਯਾਰ ਪੁੱਠਾ ਚੈੱਕ ਕਰ ਲੋ ਰਾਊਂਡ ਅਬਾਊਟ 10 ਦਿਨ ਇੱਕ ਦੋ ਦਿਨ ਵੱਧ ਘੱਟ ਹੋ ਸਕਦੇ ਨੇ ਬਾਕੀ ਜਿਹੜੀ ਚੀਜ਼ ਹੈ ਸ਼ਾਜ਼ੋਰ ਚ ਕੱਲੀ ਜਾਣ ਵਾਲੀ ਇਤਨਾ ਕੱਦ ਬੁੱਤੇ ਬੱਚੀ ਕੋਈ ਸ਼ੱਕ ਨਹੀਂ ਜੀ ਸ਼ਾਜ਼ੋਰ ਚ ਕੱਲੀ ਜਾਣ ਵਾਲੀ ਮਾਸ਼ਾ ਜੀ ਬਰੀਡ ਤੇ ਫੋਕਸ ਕਰਿਆ ਪਹਿਲਾ ਸੁਬੇ ਦਾ ਬੱਚੀ ਦਾ ਰਿਕਾਰਡ ਜੇ 35 ਕਿਲੋ ਦਾ ਇਸ ਦਫਾ ਇਨਸ਼ਾ ਅੱਲਾਹ 40 ਕ੍ਰਾਸ ਕਰਸੀ ਬੱਚੀ ਇਹ ਤੇ ਗੱਬੜ ਹੈ ਨਸੀਬ ਦੀ ਗੱਲ 35 ਕਰਦੀ 40 ਕਰਦੀ ਗੱਬੜ ਗੱਬੜ ਤੇ ਫਰਕ ਹੁੰਦਾ ਲੇਕਿਨ ਜਾਨਵਰ ਕੁਆਲਿਟੀ ਵੇਖੋ ਜਾਨਵਰ ਦੀ ਬਈ 40 ਕਿਲੋ ਵਾਲਾ ਹੈ ਕਿ ਨਹੀਂ ਮਨ ਤੇਰਾ ਦਿਲ ਹੈ ਕਿ 30 ਜਿਹੜੇ ਬਰਾ ਇਹ ਵਾਲੀ ਬਰੀਡ ਚੁੰਦੇ ਪੈਣ ਉਹਨਾਂ ਦੇ ਵੇਦੇ ਨਾਲ ਹੀ ਆਖਣਾ ਕਿ ਇਹ 40+ ਵਾਲੀ ਹੈ ਯਾਰ ਅਸੀਂ 40 ਦੀ 30 ਲੀਟਰ ਪਲੱਸ ਪੱਕਾ ਕਰਨ ਵਾਲੀ ਹੈ ਨਾ ਜਾਨੀ ਬਈ ਇਸ 30 ਕਿਲੋ ਤਰਾਣਾ ਦਾ ਮੁੜੇ ਦਾ ਲੈਣ ਦਾ ਫਾਇਦਾ ਲੋ ਜੀ ਫੇਸ ਵਿਖਾਈ ਬਈ ਉਰੇ ਕਰੀ ਇਹ ਚੈੱਕ ਕਰੋ ਜੀ ਮਾਸ਼ਾ ਅੱਲਾਹ ਸੋਹਣਾ ਜਾਨਵਰ ਬਣ ਬਣ ਕੇ ਸੋਹਣੀ ਕੁਆਲਿਟੀ ਚ ਪੂਰੀ ਕੱਚੀ ਪਈ ਹੈ ਜੇ 10 ਇੱਕ ਦਿਨ ਜਾਨੀ ਬਈ ਜਿਸ ਚਮਗਾ ਤਿਆਰ ਹੋਈ ਨਾ ਬਾੜੀ ਪਤਾ ਫੇ ਲਾ ਕੇ ਗੱਲ ਦਾ ਚੱਦੀ ਆਈ ਜੇ ਸਮਝ ਅੱਛਾ ਅੱਜ ਕਿੰਨੇ ਦੀ ਕੱਚੀ ਦੇਖਣਾ ਕੱਪੜੇ ਆ ਖਾਲੀ ਪਈ ਵਿੱਚ ਅੱਜ ਖਾਲੀ ਖਾਲੀ ਕਿੰਨੇ ਦੀ ਕੱਚੀ ਕੱਚੀ ਜਾਨੀ ਬਾਈ ਜਿਸ ਹੋਰੀ ਕਿਸੇ ਬਾਈ ਦੋਸਤ ਕੋਲ ਹੁੰਦੀ ਤੁਨਾ ਰੇਟ ਹੀ ਕੁਨਾਈ ਲੈਣਾ ਤੇ ਜਿਸ ਬਾਈ ਦਾ ਫੋਨ ਹੁੰਦਾ ਤਾਂ ਪੋਲਾ ਜਾਂ 12 ਲੱਖ ਰੁਪਇਆ ਮੰਗ ਲੈਣਾ ਨੇ ਕਿ ਸਾਡੀ ਨਹੀਂ ਨਹੀਂ ਮੁਹੱਬਤ ਵਾਲੀ ਗੱਲ ਕਰਨਾ ਬੈਠ ਚੰਗੀ ਹੈ ਪਰ ਗੱਲ ਸੁਣੀ ਲੇਕਿਨ ਸਾਡੇ ਕੋਲ ਉਹ ਕੰਮ ਨਹੀਂ ਅਸਾਂ ਦੇਣਾ ਪਿਆਰ ਮੁਹੱਬਤ ਨਾਲ ਬਰਾਵਾਂ ਤੋਹਫਾ ਹਾਂ ਨਾ ਆਈ ਜੇ ਸਮਝ ਇਹ ਅਮਰੀਕਨ ਬਰੀਡ ਬਾਹਰੋਂ ਮੰਗਵਾਈਏ ਤੇ 14 ਲੱਖ ਰੁਪਇਆ ਲੱਗਦਾ ਅੱਛਾ ਲੇਕਿਨ ਬਰਾਵਾਂ ਵਾਸਤੇ ਪਿਆਰ ਮੁਹੱਬਤ ਨਾਲ 7,75,000 ਦੀ ਬੱਚੀ ਦੇ 7,75,000 ਦੁੱਧ ਦੀ ਅਵਾਨ ਡੇਰੀ ਫਾਰਮ ਦੇ ਉੱਤੇ ਮਿਆਰ ਜਿਵੇਂ ਦਾ ਮਾਲ ਹੈ ਉਸ ਹਿਸਾਬ ਦੇ ਪੈਸੇ ਨਾਲੇ ਤੁਹਾਨੂੰ ਸਸਤੀਆਂ ਜਿਹੜੇ ਬਰਾਦਰ ਨਾਲ ਯਾਰ ਅਸੀਂ ਜਾਇਜ਼ ਰੇਟਾਂ ਨਹੀਂ ਲੈਣੇ ਉਹ ਵੀ ਵੀਡੀਓ 'ਚ ਮੌਜੂਦ ਨੇ ਕ੍ਰਾਸ ਜਿਹਨਾਂ ਨੂੰ ਆਖੀਦਾ ਲੇਕਿਨ ਅੱਜ ਸਟਾਰ 'ਚ ਜਾਨਵਰ ਲਾਏ ਨੇ ਤੇ ਹੈਵੀ ਵੇਟ ਲਾਏ ਨੇ ਕਿ ਬਈ ਮੋਸਨ ਆਦਾ ਕਿ ਬਰਾ ਸ਼ੁਰੂ 'ਚ ਵੀਡੀਓ ਵੇਖਦੇ ਨੇ ਪਸੰਦ ਕਰਦੇ ਨੇ ਇਸ ਲਈ ਚੰਗੀ ਤੋਂ ਚੰਗੀ ਲਿਆਓ ਦਾ ਨੰਬਰ ਸੀ 2 ਚਲਤਾ ਦਾ ਨੰਬਰ 3 ਕੇ ਦੋਸਤੋ ਜੀ ਚੈੱਕ ਕਰੋ ਅੱਜ ਦੀ ਵੀਡੀਓ ਦੀ ਪਹਿਲੀ ਕਾਵਿੰਗ ਹੋਈ ਹੋਈ ਡਿਲੀਵਰਡ ਹੋਈ ਹੋਈ ਗਾ ਮਾਸ਼ਾਅੱਲਾ ਪਹਿਲੀ ਪੂਰੀ ਵੀਡੀਓ ਦੀ ਪਹਿਲੀ ਡਿਲੀਵਰ ਨੰਬਰ 3 ਤੇ ਵੇਨਾ ਕੱਦ ਬੁੱਤ ਪੁੱਠਾ ਹੈਵੀ ਵੇਟ ਮੁੱਠ ਵਾਲੇ ਥਾਨ ਜੈਨੂਇਨ ਮੋਨੀ ਇਹ ਚੀਜ਼ਾਂ ਵੇਖ ਲਓ ਬਾਈ ਮੋਸਨ ਬੱਚਾ ਕੀ ਸੂ ਬੱਚਾ ਜਾਨੀ ਬੱਚਾ ਬੱਚਾ ਦੋਸਤੋ ਜੀ ਚੈੱਕ ਕਰੋ ਲੈਂਥ ਲੰਬਾਈ ਪਿੱਛੇ ਜੇ ਬੱਚਾ ਤੇ ਫਿਰ ਆਰਡਰ ਚ ਵੇਨਾ ਪੂਰਾ ਆਰਡਰ ਜਰਾ ਚੈੱਕ ਕਰਨਾ ਤੇ ਥੱਲੇ ਰੱਖ ਦਈਏ ਉੱਥੇ ਖੁੱਲੀ ਤੇ ਲੈ ਚਾ ਖੁੱਲੀ ਤੇ ਲੈ ਚਾ ਜਿੱਥੇ ਤੇਰਾ ਦਿਲ ਕਰਦਾ ਉੱਥੇ ਰੱਖ ਦੇ ਕੁਆਲਿਟੀ ਵਿਖਾਣੀ ਹੈ ਕਿਉਂਕਿ ਆਰਡਰ ਦੀਆਂ ਵੇਨਾ ਆਏ ਹਾਏ ਹਾਏ ਮੋਸਨ ਐ ਮੋਟੀ ਨਾੜ ਐ ਸੋਹਣਾ ਥਣ ਖੇਲਾ ਐ ਬਿਊਟੀ ਐ ਹੈ ਮਾਸ਼ਾਅੱਲਾ ਕਿੰਨਾ ਚਵਾ ਰਹੀ ਇਸ ਟਾਈਮ ਜਾਨੀ ਬਾਈ ਕੋਈ ਭਾਈ ਮੌਕੇ ਤੇ ਆ ਕੇ 24 ਕਿਲੋ ਪੂਰਾ ਕਰ ਲਵਾ ਅੱਜ 5 ਦਿਨ ਦੀ ਗਾਂ ਸੂਈ ਮੋਸਨ ਭਾਈ 24 ਲੀਟਰ 24 ਲੀਟਰ ਮੇਰੀ ਗਾਂ ਨਾ ਚਵਾਵੇ ਕੋਈ ਭਾਈ ਮੌਕੇ ਤੇ ਆਉਂਦਾ ਐ ਵੇਖੋ ਜੀ ਗਾਂ ਮੇਰੀ 24 ਲੀਟਰ ਨਹੀਂ ਚਵਾਉਂਦੀ ਆਣ ਜਾਣ ਦਾ ਖਰਚਾ ਵੀ ਦੇਸਾ ਬਿਆਨਾ ਵੀ ਦੇਸਾ ਤੇ ਮਦਦ ਵੀ ਕਰ ਸਕਦਾ 24 ਪੂਰਾ ਹਾਂ ਜੀ ਲੋ ਜੀ ਟੱਚ ਨੇ 15% ਠੀਕ ਹੈ ਬਾਕੀ ਗਾ ਫ੍ਰੀਜ਼ੀਅਨ ਜੇ ਦੋਤੋ ਦੀ 40 ਸਕਾਨੀ ਦਾ ਕੁਝ ਟਚਿੰਗ ਹੈ ਬਾਕੀ ਫ੍ਰੀਜ਼ੀਅਨ ਮਾਸ਼ਾਅੱਲਾ ਵੇਖਦੇ ਪਏ ਹੋ ਚੈੱਕ ਕਰੋ ਜੀ ਫਿਰ ਥਣ ਮਾਸ਼ਾਅੱਲਾ ਵੇਖੋ ਗਾਂ ਮੋਸਨ ਹੈ ਜਿਹੜੀ ਤੁਸੀਂ ਗੱਲ ਕੀਤੀ ਹੈ 26 ਲੀਟਰ ਦੀ
20 ਪਲੱਸ ਦੀ ਚੁਆਈ ਮੌਕੇ ਤੇ ਜਾਨੀ ਇਸ ਟਾਈਮ 24 ਲੀਟਰ ਦੀ ਚੁਆਈ ਹੈ ਤੇ ਇੱਕ ਹਫਤੇ ਬਾਅਦ ਮੇਰੀ ਗਾਂ ਜੇ ਮੇਰੇ ਕੋਲ ਰਹੀ ਤੇ ਮੈਂ 30 ਤੋਂ ਬਾਅਦ ਚੁਆ ਕੇ ਦੇ ਸਾਂ ਜ਼ਿੰਦਾਬਾਦ ਹੋ ਗਿਆ ਅੱਜ ਸਮਝ ਗਾਂ ਮੇਰੀ 35 ਕਿਲੋ ਵਾਲੀ ਅੱਲਾ ਦੇ ਹੁਕਮ ਨਾਲ ਅੱਜ ਕਿਤੇ ਮੇਰੇ ਥਣ ਗੁੱਲੇ ਤੇ ਆਪਾਂ ਆਪਣਾ ਸਾਰਿਆਂ ਨਹੀਂ ਇਹਨੂੰ ਉਹਦੇ ਸਾਊ ਸੀਲ ਫਿਰ ਫੇਸ ਵਿੱਚ ਜਾਨੀ ਮੈਂ ਵੀ ਥਣ ਵੀ ਖਾਣਾ ਸੋਹਣੇ ਗੁੱਲੇ ਨੇ ਅੱਗੇ ਮੈਂ ਬਖਾਈ ਪੂਰਾ ਮੁੱਠਾ ਚੁਆ ਮੂੰਹ ਤੋਂ ਛਿਗੀ ਵਛੀ ਕਨਫਰਮ ਛਿਗੀ ਪੂਰਾ ਮੂੰਹ ਕਰ ਗਾਂ ਦਾ ਪਿਆਰੀ ਚੀਜ਼ ਵੇਖੋ ਨਾ ਇਸ ਸੋਹਣੀ ਦੇ ਉੱਤੇ ਫੋਕਸ ਫੇਸ ਕੁਆਲਿਟੀ ਵੇਖ ਜਾਨੀ ਵੈਰ ਦੀ ਚਮਕ ਵੇਖ ਕਦ ਬੁੱਤ ਵੇਖ ਗਰਮੀ ਚ ਖਲੋਤੀ ਮਸਲਾ ਨਹੀਂ ਇਹਨੂੰ ਕਿਹੜੀਆਂ ਪਰਵਾਹਾਂ ਨਹੀਂ ਅੱਲਾ ਮਾਫੀ ਕਿੰਨੇ ਦੀ ਹੈ ਇੱਕ ਜਿੰਨੀ ਵੀ ਗਰਮੀ ਹੋਈ 30 ਤੋਂ ਵੱਧ ਵਾਦੀ ਦੁੱਧ ਦੇਸੀ ਅੱਲਾ ਦੁੱਧ ਪੱਕਾ ਰੱਖੀ ਤੇ ਇਨਸ਼ਾਅੱਲਾ ਤਾਲਾ ਲਾ ਦੇ ਕੰਮ ਅੱਜ ਕਿੰਨੇ ਦੀ ਆ ਇਹਦੇ ਨਾਲ ਭਰਾਵਾਂ ਨੇ ਇੱਕ ਹੋਰ ਹੀ ਰਾਈ ਵੇਖ ਇੱਕ ਹੋਰ ਦਾ ਸ਼ੌਕ ਕਰਾਣਾ ਦੁੱਧ ਦੀ ਜੋੜਾ ਵਿਖਾ ਕੇ ਇਕੱਠੀ ਗੱਲ ਕਰਨੇ ਆ ਚੱਲਦੇ ਅਗਲੀ ਬਰੀਡ ਦੁੱਧ ਦੀ ਤੇ ਨਾਲ ਮਾਸ਼ਲ ਜੀ ਅਮਰੀਕਨ ਕਿਆ ਕਹਿਣ ਜ਼ਿੰਦਾਬਾਦ ਜੀ ਇੱਕ ਵਾਰੀ ਵੇਖੋ ਵੱਛੀ ਮੌਸਮ ਹੈ ਅੱਗੇ ਅਮਰੀਕਨ ਗੱਬਨ ਵਿਖਾਈ ਹੈ ਨਾ ਇਹ ਅਮਰੀਕਨ ਡਿਲੀਵਰਡ ਹੋਈ ਹੋਈ ਹੈ ਮਾਸ਼ਾਅੱਲਾ ਇੰਝ ਆਈਂਦੇ ਹੀਰੇ ਵੀ ਬਾਈ ਮੌਸਮ ਦੇ ਕੋਲ ਅੱਜ ਅਵੇਲੇਬਲ ਨੇ ਖੂਬਸੂਰਤੀ ਤੇ ਫੋਕਸ ਕਰਿਆ ਕਰੋ ਦੋ ਦੀ ਥਾਂ ਤੇ ਕਰੋ ਇੰਝ ਫਿਰ ਕਿਆ ਪੂਰਾ ਇੱਕ ਵਾਰੀ ਵੇਖੋ ਇੱਕ ਵਾਰੀ ਕੱਦ ਬਹੁਤ ਹਾਈਟ ਮਾਸ਼ਾਅੱਲਾ ਜੀ ਮਾਸ਼ਾਅੱਲਾ ਨਾਲ ਲਾਣੀ ਹੈ ਬਾਈ ਮੌਸਮ ਜਿਹੜਾ ਜਾਨਵਰ ਦੇ ਕੋਲ ਕੱਦ ਵੇਟ ਪੁੱਠਾ ਹੈ ਥੱਲੇ ਰੱਖ ਬੱਚਾ ਵੱਛਾ ਸੂ ਵੱਛਾ ਜੀ ਵੱਛਾ ਫੇਸ ਵਿਖਾ ਇੱਕ ਵਾਰੀ ਵੇਖੋ ਪਰਸੂ ਦੀ ਸੂਈ ਹਾਂ ਬਾਈ ਅਮਰੀਕਨ ਹੀ ਪੂਰੀ ਆ ਔਰ ਇਹ ਵੇਨਾ ਵੇਖੋ ਅੱਧ ਨਾ ਮਸ਼ਲ ਮੋਟੀਆਂ ਨਾੜਾਂ ਇਹ ਜੇ ਥਣ ਖਿਲੇ ਮਸ਼ਲ ਸੋਹਣੇ ਫਿਰ ਇਹ ਕਿੰਨਾ ਚੁਆ ਰਹੀ ਹੈ ਇਹ ਵੀ ਇਸ ਟਾਈਮ 5 ਤੋਂ 26 ਕਿਲੋ ਮੌਕੇ ਦੀ ਚੁਆਈ ਜੇ ਇਹ ਜੋੜਾ ਲੱਗ ਗਈ ਅੱਜ ਸਮਝ ਅਜਾਨੀ ਬਾਈ ਜਿਸ ਬਰਾਦ ਡੇਢ ਤੇ ਜੋੜਾ ਗਿਆ ਨਾ ਤੇ ਉਸਾ ਕਿ ਪੂਰੇ ਜ਼ਿਲ੍ਹੇ ਦੇ ਮੁਲਕ ਨਾ ਵੇਖਣਾ ਤੇ ਬਾਤ ਦੱਸੀ ਇਹ ਗੱਲ ਹੈ ਦੋਸਤੋ ਜੀ ਇਲਾਕੇ ਦੇ ਆਸ-ਪਾਸ ਦੇ ਪਿੰਡਾਂ ਦੇ ਬੰਦੇ ਵੇਖਣਾ ਮਨ ਗੱਲਾਂ ਹੁੰਦੀਆਂ ਨਾ ਹੋਈ ਚੀਜ਼ਾਂ ਹੁੰਦੀਆਂ ਨਾ ਹੋਈ ਬਾਕੀ ਪਿੱਛੇ ਵੱਛਾ ਸੋ ਮੌਕੇ ਦੀ ਚੁਆਈ ਕਿੰਨੀ ਦਸੀ 5 ਤੋਂ 26 ਕਿਲੋ ਉਹਦੇ ਕੋਲ 23 ਤੋਂ 24 ਲੀਟਰ ਇਹਦੇ ਕੋਲ 5 ਤੋਂ 26 ਲੀਟਰ ਇਹਦਾ ਮਤਲਬ ਹੈ ਦੋਵੇਂ ਦਾਣੇ ਹੀ ਤੁਹਾਡੇ ਸਾਹਮਣੇ ਨੇ ਔਰ ਸ਼ੌਕ ਵਾਲੇ ਭਰਾਵਾਂ ਨੇ ਲੈ ਜਾਣੀ ਹੈ ਜੇ ਆਲੋ ਹੁਣ ਇਹਦੇ ਤੋਂ ਅੱਗੇ ਐਂਡ ਦੇ ਪਿੱਛੇ ਫੇਰ ਕਿਲਾ ਕਰਕੇ 5 ਤੋਂ 26 ਲੀਟਰ ਅਮਰੀਕਨ ਜਾਨਵਰ ਮੌਸਮ 26 ਲੀਟਰ ਨਾਲ ਕਿੰਨੇ ਦੀ ਜਾਨੀ ਬਾਈ ਬ੍ਰਹਮਾਨ ਰੇਟ ਵੱਖ ਵੱਖ ਵੀ ਦੱਸ ਦਿੰਦੇ ਆ ਤੇ ਜੋੜੇ ਦਾ ਇਕੱਠਾ ਵੀ ਲਾ ਸੋਹਣੀ ਗੱਲ ਹੈ ਕੋਈ ਇੱਕ ਲੈਣਾ ਚਾਹੇ ਤਾਂ ਵੀ ਠੀਕ ਹੈ ਜੋੜਾ ਬਾਈ ਇੱਕ ਲੈਣੀ ਇੱਕ ਲੈ ਲੈ ਜੇ ਜੋੜਾ ਲੈਣਾ ਜੋੜਾ ਲੈ ਫਿਰ ਗੱਲ ਜਾਇਜ਼ ਕਰੀ ਇਨਸ਼ਾਅੱਲਾ ਗੱਲ ਜਾਇਜ਼ ਉਸ ਮੁਹੱਬਤ ਨਾਲ ਹਾਂ ਤੇ ਨਾ ਜਾਨੀ ਬਾਈ ਜੋੜਾ ਦੇਣਾ 15 ਲੱਖ ਦਾ ਠੀਕ ਹੈ 8 ਲੱਖ ਦੀ ਤੇ 7 ਲੱਖ ਦੀ ਯਾਨੀ ਕਿ ਵੰਡ ਕਰ ਦੀ ਵੰਡ ਕਰ ਦੀ ਦੋਤੇ ਜੀ 8 ਲੱਖ ਤੇ 7 ਇਹ 7 ਲੱਖ ਦੀ ਬਲੈਕ ਵਾਈਟ 8 ਲੱਖ ਦੀ ਜੋੜਾ ਜੇ 15 ਲੱਖ ਦਾ ਕੋਈ ਇਕੱਠਾ ਜੋੜਾ ਲਵੇ ਤੇ ਕੋਈ ਹੈ ਮੁਹੱਬਤ ਹੋਰ ਜਾਨੀ ਬਾਈ ਇਨਸ਼ਾਅੱਲਾ ਤਾਲਾ ਇਹ ਜਿਸ ਬਾਈ ਜੋੜਾ ਲਿਆ ਨਾ ਜੋੜਾ 80 ਕਿਲੋ ਦੁੱਧ ਦਿਹਾੜ ਦਾ ਚੋਣਾ ਸਲਾ ਇਹਦੇ ਵੇਖੋ ਜੀ ਇੱਕ ਵਾਰੀ ਮਾਸ਼ਾਅੱਲਾ ਦਾ ਕਮੈਂਟ ਜ਼ਰੂਰ ਕਰਨਾ ਵੱਡੀਆਂ ਗਾਵਾਂ ਨੇ ਸ਼ੌਕ ਵਾਲੀਆਂ ਨੇ ਇੱਕ ਦੂਜੇ ਦੇ ਪਿੱਛੇ ਫੇਰੀਆਂ ਦੋ ਮਾਣੇ ਚੋਣਾ ਦੋ ਮੰਡੇ ਲਈ ਵੀਰਾਂ ਹੀ ਫੇਰਨਾ ਯਾਰ ਇਹ ਚੈੱਕ ਕਰੋ ਜੀ 7 ਲੱਖ ਰੁਪਏ ਦੀ ਡਿਮਾਂਡ ਜੀ 8 ਲੱਖ ਰੁਪਏ ਦੀ ਡਿਮਾਂਡ ਜੀ ਦੋਵਾਂ ਚੋਂ ਇੱਕ ਲੈਣਾ ਚਾਹੋ ਤਾਂ ਵੀ ਮਿਲੇਗੀ ਜੋੜਾ ਲੈਣਾ ਚਾਹੋ ਤਾਂ ਵੀ ਮਿਲੇਗਾ ਤੇ ਦੁੱਧ ਬਾਈ ਮੋਸਨ ਆਦਾ ਕਿ ਇਨਸ਼ਾਅੱਲਾ ਤਾਲਾ ਗੱਲ ਦੱਸ ਛੜ ਸਨ ਗਈਆਂ ਗਾਵਾਂ ਦੁੱਧ ਕਰਕੇ ਤੇ ਜਿੰਨ ਚੁਆਣਾ ਹੋਇਆ ਉਹ ਹੀ ਚੁਆਉਂਦੇ ਨੇ ਇੱਕ ਮਣਾ ਡਰਮ ਨਹੀਂ ਉਹ ਟੈਮੋ ਟੈਮ ਇਹਨਾਂ ਕੋਲ ਵਰਸ ਜ਼ਿੰਦਾਬਾਦ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਚਲਤੇ ਅਗਲੇ ਖੂਬਸੂਰਤ ਹੀ ਰਹੇ ਲੋ ਜੀ ਚੈੱਕ ਆਊਟ ਕਰੋ ਮਾਸ਼ਾਅੱਲਾ ਜੀ ਜਰਸੀ ਬਲੈਕ ਲੋਕ ਆਖਦੇ ਨੇ ਕਿ ਮਾਸ਼ਾਅੱਲਾ ਕ੍ਰਾਸ ਟਚਿੰਗ ਚ ਲੈਣੀਆਂ ਨੇ ਸੋਹਣੀਆਂ ਲੈਣੀਆਂ ਨੇ ਚੰਗੀਆਂ ਲੈਣੀਆਂ ਨੇ ਮਾਸ਼ਾਅੱਲਾ ਜੀ ਤੁਹਾਡੇ ਲਈ ਮੌਕਾ ਹੁੰਦਾ ਹੈ ਅੱਛੀ ਚੀਜ਼ ਦਾ ਮੌਕੇ ਤੇ ਫਾਇਦਾ ਚੁੱਕਿਆ ਕਰੋ ਜਲਦੀ ਸਿਲੈਕਸ਼ਨ ਕਰਿਆ ਕਰੋ ਜਦੋਂ ਜਾਨਵਰ ਸੇਲ ਆਊਟ ਹੋ ਜਾਂਦੇ ਨੇ ਫਿਰ ਜ਼ਿਆਦਾਤਰ ਲੋਕ ਕਾਲ ਕਰ ਰਹੇ ਹੁੰਦੇ ਨੇ ਫਿਰ ਉਹਦਾ ਫਾਇਦਾ ਵੀ ਕੋਈ ਨਹੀਂ ਤੇ ਨੁਕਸਾਨ ਵੀ ਕੋਈ ਨਹੀਂ ਬਾਈ ਮੌਸਮ ਐ ਨਹੀਂ ਗੱਲ ਹੈ ਜੀ ਚਲੋ ਅਗਲੇ ਜਾਨਵਰ ਆਇਆ ਚ ਕੋਈ ਜਾਨਵਰ ਪਸੰਦ ਆ ਜਾਂਦਾ ਕੱਚੀਆਂ ਲਾਭ ਜਾਂਦੀਆਂ ਨੇ ਲੇਕਿਨ ਜਾਨੀ ਬਾਈ ਜਿਹੜੀ ਜਿਸ ਬਾਈ ਦੀ ਕਿਸਮਤ ਹੈ ਉਹ ਉਸੇ ਲੈਣੀ ਹੈ ਜਿਹੜੇ ਨਸੀਬ ਚ ਉਹਦੇ ਹੋ ਜਾ ਕੱਚੀ ਹੈ ਯਾਰ ਜਾਨੀ ਬਾਈ 8 ਦਿਨ ਗਾਂ ਲੈਂਦੀ ਹੈ ਮੇਰੀ ਲੇਕਿਨ ਹੈ ਪੂਰਾ ਗਾਂ ਦਾ ਬੱਚਾ ਜਿਸ ਨੂੰ ਗਾਂ ਆਖਦੇ ਨੇ ਗਰਲੈਂਡੋ ਕ੍ਰਾਸ ਹੈ ਗਰਲੈਂਡੋ ਕ੍ਰਾਸ ਹੈ ਗਰਲੈਂਡੋ ਕ੍ਰਾਸ ਹੈ ਖਿਲਾ ਬੜਾ ਸੋਹਣਾ ਦੇ ਨਾਲ ਅੱਗੇ ਲੈ ਚੱਲ ਜਰਸੀ ਫ੍ਰੀਜ਼ਨ ਪਲੱਸ ਗਰਲੈਂਡੋ ਇੱਕ ਵਾਰੀ ਤੁਹਾਨੂੰ ਗੁੱਲੇ ਵੀ ਵਿਖਾਣੇ ਨੇ ਸ਼ੌਕ ਕਰਾਵਾਂਗੇ ਇਨਸ਼ਾਅੱਲਾ ਤਾਲਾ ਪੂਰਾ ਜਾਨੀ ਬਾਈ ਸਾਡਾ ਮਸਲਾ ਚੀਜ਼ ਅੱਜ ਪੂਰੀ ਗਰਲੈਂਡੋ ਨਜ਼ਰ ਆਈ ਜਾਂ ਨਾ ਆਈ ਇੱਕ ਹਫਤੇ ਬਾਅਦ ਗਰਲੈਂਡੋ ਦੱਸੀ ਕਿ ਮੈਂ ਵਾਕਈ ਗਰਲੈਂਡੋ ਹਾਂ ਆਈ ਜੇ ਸਮਝ
ਅਜੇ ਦੇਖਦੇ ਪਏ ਨਹੀਂ ਮਾਸ਼ਾਅੱਲਾ ਪੂਰੇ ਪੂਰੇ ਸਾਈਡ ਤੋਂ ਅਜੇ ਸਬਬ ਕੁਝ ਵੀ ਨਹੀਂ ਸਜੇ ਸਬਬ ਬਣਾ ਕੇ ਗਾਂ ਗੱਲ ਦੱਸੀ ਗਈ ਇਨਸ਼ਾਅੱਲਾ ਜੀ ਉਮੀਦ ਹੈ ਡੇਢ ਦਸ ਦਿਨ ਪੱਕੇ 8 ਦਿਨ ਜਾਨੀ ਬਾਈ ਦੀ ਸੂਚ ਪਏ ਨੇ ਚੋ 2 ਦਿਨ 4 ਦਿਨ ਬਾਅਦ ਘਟ ਹੋ ਸਕਦੇ ਨੇ ਕਿੰਨੇ ਤੇ ਜਾਣ ਇਨਸ਼ਾਅੱਲਾ ਗਾਂ ਮੇਰੇ ਦੁੱਧ ਕਰਸੀ 35 ਕਿਲੋ ਪਹਿਲਾ ਸੂਏ ਤੇ ਗਾਂ 30 32 ਕਿਲੋ ਦਾ ਰਿਕਾਰਡ ਹੈ ਰਬੜ ਆਰਤ ਪੂਰੀ ਪਈ ਹੈ ਵੇਖੋ ਨਾ ਬੜੀ ਵਿੱਚ ਬਾਲੀਅਤ ਖਿਲੇ ਵੇ ਗਾਂ ਪੂਰੀ ਲਚਕ ਹੈ ਥਣ ਵੇ ਖਿਲੇ ਵੇ ਗਾਂ ਦੇ ਅੱਛਾ ਕੱਚਾ ਜਾਨਵਰ ਲੈਣੇ ਦੇ ਫਾਇਦੇ ਨੇ ਜਾਨੀ ਬਾਈ ਬਹੁਤ ਜ਼ਿਆਦਾ ਫਾਇਦੇ ਨੇ ਬਹੁਤ ਜ਼ਿਆਦਾ ਫਾਇਦੇ ਨੇ ਤਿਆਰ ਹੋ ਕੇ 7.5 ਲੱਖ ਰੁਪਏ ਕੱਢ ਪਰੇ ਨੂੰ ਅੱਜ ਕਿੰਨੇ ਦੇ ਜਾਨਵਰ ਜਾਨੀ ਪਿਆਰ ਮੁਹੱਬਤ ਨਾਲ ਬਿਸਮਿਲਲਾ ਜਿਸ ਬਾਈ ਦੋਸਤ ਨੂੰ ਪਸੰਦ ਆਈ 6,25,000 6.6 ਦੀ ਸਵਾ 6 ਇਹ ਤਾਂ ਫਿਰ ਮਾਸ਼ਾਅੱਲਾ ਦੀ ਮਾਰਕੀਟ 'ਚ ਵੇਖੋ ਰੇਟ ਇੰਜ ਦੀਆਂ ਗਾਵਾਂ ਦੇ ਤਿਆਰ ਹੋਈ ਤਾਂ ਫਿਰ ਇਹ ਰੇਟ ਨਹੀਂ ਲੱਭਣਾ ਅੱਜ ਦੀ ਕੱਲ ਦੀ ਡੇਟ 'ਚ 6,25,000 ਯੈਸ ਨੋ ਦੇ ਸੌਦੇ ਦੇ ਉੱਤੇ ਗਰਲੈਂਡੋ ਜਰਸੀ ਪਲੱਸ ਫਰੀਜ਼ੀਅਨ ਕੋਈ ਬਰਾਦ ਉਸ ਲੈਣਾ ਚਾਹਵੇ ਆਵੇ ਮੌਕੇ ਤੇ ਚੈੱਕ ਕਰੇ ਬਿਸ਼ੱਕ ਤਸੱਲੀਆਂ ਨਾਲ ਥਣ ਪਾਸ ਕਰੇ ਆਊਟ ਚੈੱਕ ਕਰ ਪੂਰਾ ਕਰੇ ਫਿਰ ਲੈ ਕੇ ਜਾਵੇ ਚਲਤੇ ਅਗਲੀ ਬਰੀਡ 'ਚ ਲੋ ਜੀ ਦੋਸਤੋ ਚੈੱਕ ਆਊਟ ਕਰੋ ਅੱਜ ਦੀ ਵੀਡੀਓ ਦਾ ਮਾਸ਼ਾਅੱਲਾ ਜੀ ਅਗਲਾ ਕ੍ਰਾਸ ਜਾਨਵਰ ਆਏ ਹਾਏ ਹਾਏ ਮਾਸ਼ਾਅੱਲਾ ਮੋਹਸਨ ਬਾਈ ਕ੍ਰਾਸ ਕਿਹੜਾ ਪੂਰਾ ਜਾਨੀ ਬਾਈ ਚੋਲਿਸਤਾਨੀ ਜਰਸੀ ਫਰੀਜ਼ੀਅਨ ਜਰਸੀ ਫਰੀਜ਼ੀਅਨ ਨਾਲ ਚੋਲਿਸਤਾਨੀ ਦਾ ਬੜੀ ਐਕਟਿਵ ਹੈ ਯਾਰ ਮਾਸ਼ਾਅੱਲਾ ਜਾਨੀ ਬਾਈ ਜਵਾਨੀ ਹੋਵੇ ਤਾਂ ਐਕਟਿਵ ਯਾਰ ਸ਼ਾਮ ਦੀ ਔਰ ਵੇਖੋ ਜੀ ਕ੍ਰਾਸ ਤੇ ਸਭ ਤੋਂ ਮੇਨ ਕੱਦ ਬੁੱਤ ਵੇਖ ਛਿਗੀ ਕ੍ਰਾਸ ਦੇ ਮੇਨ ਫਾਇਦੇ ਇਹ ਨੇ ਕਿ ਗਰਮੀ ਸ਼ਰਮੀ ਟੈਨਸ਼ਨ ਕੋਈ ਨਹੀਂ ਮੌਸਮ ਨਾਲ ਚੱਲਦੀ ਹੈ ਜੋ ਮਰਜ਼ੀ ਸੁੱਕਾ ਸੀਨਾ ਭਾਉ ਖਾਂਦੀਆਂ ਨੇ ਔਰ ਦੁੱਧ ਵੀ ਚੰਗਾ ਜਿਹਾ ਕਰਦੀਆਂ ਨੇ ਮਸਲਾ ਵੇਖੋ ਜੀ ਅੱਛਾ ਚੋਲਿਸਤਾਨੀ ਦੇ ਨਾਲ ਫਰੀਜ਼ੀਅਨ ਨਾਲ ਜਰਸੀ ਦਾ ਕ੍ਰਾਸ ਹੈ ਦੋਸਤੋ ਜਰਸੀ ਫਰੀਜ਼ੀਅਨ ਪਲੱਸ ਚੋਲਿਸਤਾਨੀ ਦੇ ਕੰਬੀਨੇਸ਼ਨ ਦੋਸਤੋ ਜੀ ਕ੍ਰਾਸ ਹੈ ਜਰਸੀ ਫਰੀਜ਼ੀਅਨ ਤੇ ਨਾਲ ਚੋਲਿਸਤਾਨੀ ਅੱਜ ਕੱਚੀ ਪਈ ਹੈ ਇਹ ਵੀ ਰਾਉਂਡ ਅਬਾਊਟ 4 ਦਿਨ 5 ਦਿਨ ਹਫਤਾ ਲੈ ਸਕਦੀ ਹੈ ਦੋਸਤੋ ਜਿੰਨਾ ਗਾਵਾਂ ਤੇ ਅਸੀਂ 4-5 ਦਿਨ ਹਫਤਾ ਦੱਸਦੇ ਆ 1-2 ਦਿਨ ਬਾਅਦ ਗਾਟ 3 ਦਿਨ ਹੋ ਸਕਦੇ ਨੇ 4 ਦਿਨ ਵੀ ਉੱਤੇ ਥੱਲੇ ਹੋ ਸਕਦੇ ਨੇ ਕਿਉਂਕਿ ਜਾਨਵਰ ਵਪਾਰ ਵਾਲੇ ਆਉਣ ਜਾਣ ਵਾਲੇ ਹੁੰਦੇ ਨੇ ਕਦੀ ਇੱਥੇ ਸਫ਼ਰ ਕਰਕੇ ਉੱਥੇ ਕਦੀ ਉੱਥੇ ਸਫ਼ਰ ਕਰਕੇ ਅੱਗੇ ਇਸ ਵਾਸਤੇ ਸਫ਼ਰ ਦੀ ਵਜ੍ਹਾ ਤੋਂ ਵੀ ਗਾਵਾਂ ਮੋਹਸਨ ਬਾਈ 3-3, 4-4 ਦਿਨ ਪਹਿਲਾਂ ਡਿਲੀਵਰ ਕਰਦੀਆਂ ਕੋਈ ਇਹਦੇ 'ਚ ਇਸ਼ੂ ਤੇ ਕੋਈ ਨਹੀਂ ਨਾ ਹੁੰਦਾ ਨਹੀਂ ਅੱਲਾ ਮਾਫੀ ਦੇ ਦੇ ਕਿਹੜਾ ਇਸ਼ੂ ਹੈ ਜਾਨੀ ਔਰ ਵੇਖੋ ਜੀ ਲੈ ਆਉਣਾ ਯਾਨੀ ਕਿ ਰਬੜ ਆ ਸੋਹਣਾ ਥਣ ਖਿਲਾ ਅਜੇ ਜਾਨੀ ਬਾਈ ਥਣ ਪੂਰਾ ਮੁੱਠਾ ਜੇ ਗਾਂ ਦੇ ਹਫਤਾ ਪਿਆ ਗਾਂ ਥੱਲੇ ਥੱਬੇ ਲਾ ਕੇ ਦੱਸ ਗੱਲ ਪਿਆਰ ਦੀ ਕਰੀ ਜਿਹੜੇ ਭਾਈ ਆ ਤਨ ਬਾ ਲੈਣੀ ਵੀ ਕ੍ਰਾਸ ਤੇ ਲੈਣੀ ਵੀ 30 ਲੀਟਰ ਚੰਗੀ ਏ ਉਹ ਬੇਸ਼ੱਕ ਰਬਤਾ ਕਰ ਲੈਣ ਜੇ ਗਾਂ ਸੂ ਕੇ ਵੀ 30 ਕਿਲੋ ਦੁੱਧ ਨਾ ਕਰੇ ਨਾ ਵੱਤ ਵੀ ਮੇਰੀ ਏ ਕਿੰਨੇ ਦੀ ਜਾਨੀ ਬਾਈ ਜਿਸ ਬਾਈ ਤੁਹਾਨੂੰ ਪਸੰਦ ਆਵੇ ਪਿਆਰ ਮੁਹੱਬਤ ਨਾਲ ਗਾਂ ਤਿਆਰ ਹੋ ਕੇ 6,50,000 ਰੁਪਏ ਅੱਛਾ ਹਾਂ ਤੇ ਨਾ 5,85,000 ਦੀ 5,85,000 ਰੁਪਏ ਦਾ ਮਾਸ਼ਾਅੱਲਾ ਜੀ ਦਾਣਾ ਕਿਸੇ ਦੋਸਤ ਬਰਾ ਨੂੰ ਚਾਹੀਦਾ ਹੋਵੇ ਜਰਸੀ ਫਰੀਜ਼ਨ ਕ੍ਰਾਸ ਅੱਛੀ ਕੈਟਾਗਰੀ ਅੱਛਾ ਜਾਨਵਰ ਲਾਈਕ ਸ਼ੇਅਰ ਕਰ ਦੋ ਚਲਤੇ ਅਗਲੀ ਪਹਿਲਾਂ ਖੂਬਸੂਰਤ ਗਾਇ ਕੇ ਦੋਤੋ ਜੀ ਚੈੱਕ ਕਰੋ ਜੀ ਫਰੀਜ਼ਨ ਬੜੀ ਪਿਆਰਾ ਥਣ ਖਿਲਾ ਸੋਹਣਾ ਪਾਵਰ ਵਾਲਾ ਥਣ ਹੈ ਦੇਖੋ ਇਹ ਜੇ ਮਾਸ਼ਾਅੱਲਾ ਜੀ ਘਰ ਚੋਣੇ ਪੀਣ ਵਾਲੇ ਭਰਾਵਾਂ ਵਾਸਤੇ ਸੋਨੇ ਹਲੇ ਜਰਸੀ ਬਾਕੀ ਹੈ ਵੀਡੀਓ 'ਚ ਐਂਡ ਤੱਕ ਰੋਕ ਕੇ ਰੱਖਾਂਗੇ ਭਰਾਵਾਂ ਨੂੰ ਸ਼ੌਕੀਨ ਭਰਾਵਾਂ ਨੇ ਜਿਨ੍ਹਾਂ ਨੇ ਵੀਡੀਓ ਐਂਡ ਤੱਕ ਵੇਖਣੀ ਹੈ ਉਹਨਾਂ ਨੇ ਫਾਇਦਾ ਚੁੱਕਣਾ ਮੋਹਸਨ ਬਾਈ ਇਹਦੇ ਕੋਲ ਤੇ ਸਬਾਬ ਵੀ ਬੜਾ ਯਾਰ ਚਾਹੇ ਬੇ ਪਰਣ ਮੱਛੀ ਮੂੰਹ 'ਚ 4 ਦੰਦ ਐ ਚੋਗੀ ਹੈ ਯਾਰ ਮੰਨਣ ਚ ਨਹੀਂ ਥਣ ਗੁੱਲਾ ਤੇ ਆ ਸਬਬ ਇਹ ਚੋਗੀ ਹੈ ਇਹਨ ਇਸ਼ਾਰਾ ਕਰਾ ਜਾਨੀ ਨਾ ਯਾਰ ਜਾਨੀ ਬਸ ਇਹ ਝੂਠ ਬੋਲਣਾ ਦੋ ਤੇ ਚੋਗੀ ਜੇ ਚੈੱਕ ਆਊਟ ਕਰੋ ਯਾਰ ਥਣ ਗੁੱਲਾ ਵੇਖੋ ਮੱਛੀ ਕਿਹੜਾ ਲੱਗਿਆ ਨਹੀਂ ਅਜੇ ਤੱਕ ਮੱਛੀ ਦੇ 5-4 ਦਿਨ ਰਹਿੰਦੇ ਨੇ ਸੂਣ 'ਚੋ 5 ਦਿਨ ਕੱਢ ਦੇ 4 ਦਿਨ ਕੱਢ ਤਿਆਰੀ ਚ ਜੀ ਅੰਦਰ ਜਰਸੀ ਨਾਲ ਕ੍ਰਾਸ ਹੈ ਨੇ ਜੀ ਜਾਨੀ ਬਾਈ ਪਹਿਲਣ ਹੋ ਕੇ ਇਹਨੂੰ ਪਣੀ 26 ਗੁਲ ਦਾ ਬਾਹਰ ਕੋ ਨਹੀਂ ਆਈ 20 ਪਲੱਸ ਕਰਦੀ ਰਸ ਇਨਸ਼ਾਅੱਲਾ ਤਸੱਲੀ ਨਾਲ ਦੁੱਧ ਦੀ ਪਹਿਲਣ ਹੋ ਕੇ 20 ਲੀਟਰ ਦੁੱਧ ਕਰੇ ਤੇ ਬੜਾ ਦੁੱਧ ਦੇ 24-25 ਕਿਲੋ ਪਹਿਲਣ ਹੋ ਕੇ ਅਰੇ ਵੇਖੋ ਇੱਕ ਵਾਰੀ ਆਹਾ ਮਾਸ਼ਾਅੱਲਾ ਕਰਨੋ ਤੰਗ ਹੋਈ ਪਈ ਹੈ ਬੱਚੀ ਜਿੰਦਾ ਦੁੱਧ ਦਾ ਹੱਕ ਦਾ ਕਰ ਛੱਡ ਹੱਕ ਦਾ ਕਰ ਦੇਖੋ 2 ਦਿਨ ਕੱਢੇ 4 ਕੱਢੇ ਅੱਜ 2 ਦਿਨਾਂ ਚੋਰ ਕਰ ਛੱਡ ਸੀ ਅੱਜ ਦੀ ਡੇਟ ਵਿੱਚ ਇਹ ਜਾਨਵਰ ਬਰੀਡਾਂ ਦੇ ਕੰਮ ਨਾਲ ਸਾਰੀਆਂ ਹੀ ਤਸਬਬ ਨੇ ਲਾ ਲੈਣੀਆਂ ਬ੍ਰਾਹਮਣ ਲਈ ਅੱਜ ਕਿੰਨੇ ਦੀ ਪਹਿਲਣ ਬ੍ਰਾਹਮਣ ਵਾਸਤੇ ਜਿਸ ਬਾਈ ਨੂੰ ਪਿਆਰ ਮੁਹੱਬਤ ਨਾਲ ਚਾਹੀਏ 5,15,000 ਦੀ ਪਹਿਲਣ ਬੱਚੀ ਪਹਿਲਣ ਬੱਚੀ ਥੋੜੀ ਮੁਹੱਬਤ ਹੋਰ ਹੈ 5,10,000 ਫਾਈਨਲ ਕਰ ਪੂਰੇ 5 ਦੀ ਪੂਰੇ 5 ਦੀ ਹਾਂ ਤੇ ਨਾ ਕਿਸੇ ਨੂੰ ਚੋਗੀ ਪਹਿਲਣ ਚਾਹੀਦੀ ਹੋਵੇ ਇੱਕ ਵਾਰ ਫੇਰ ਤੋਂ ਸਬੱਬ ਵਿਖਾ ਦਿਆਂ
ਕਿਉਂਕਿ ਭਰਾ ਦੋਸਤ ਬੜਾ ਸ਼ੌਕ ਰੱਖਦੇ ਨੇ ਫਸਟ ਟਾਈਮਰ ਦਾ, ਯਕੀਨ ਕਰੋ ਹੱਕ ਅਦਾ ਕਰਕੇ ਗੱਲ ਦੱਸ ਛੱਡੀ ਚਲਤੇ ਆ ਜਿਹੜੀ ਕਿ ਅਗਲੀ ਜਰਸੀ ਗੇ। ਲਓ ਜੀ ਦੋਸਤੋ, ਸ਼ੌਕੀਨ ਭਰਾਵਾਂ ਵਾਸਤੇ ਵੀਡੀਓ ਦੇ ਐਂਡ ਦੇ ਉੱਤੇ ਆਉਣ ਵਾਲੀ ਚੀਜ਼ ਜਰਸੀ, ਜਿਨ੍ਹਾਂ ਨੇ ਪੂਰੀ ਵੀਡੀਓ ਸਕੂਨ ਦੇ ਨਾਲ ਵੇਖੀ ਹੋਣੀ ਹੈ, ਆਖਿਆ ਹੋਣਾ ਯਾਰ ਜਾਨੀ ਬਾਈ ਵਾਕਈ ਕੋਈ ਸ਼ੈ ਲੈ ਕੇ ਆਇਓ, ਇਹ ਚੈੱਕ ਕਰੋ ਜਰਸੀ। ਔਰ ਬੇ ਇੰਤਹਾ ਖੂਬਸੂਰਤ, ਐਡਰ ਸੋਹਣਾ, ਬਰੀਡ ਪੂਰੀ, ਛੋਟਾ ਕੰਨ, ਮੋਟੀ ਅੱਖ, ਇਹ ਰੰਗ ਖੱਟਾ ਬਦਾਮੀ ਹਲਕਾ, ਇਹ ਚੀਜ਼ਾਂ ਹੁੰਦੀਆਂ। ਔਰ ਗੁੱਲੇ ਵੇਖੋ ਕਿਤਨੇ ਸੋਹਣੇ, ਮਾਸ਼ਾਅੱਲਾ। ਮੋਹਸਨ ਬਾਈ ਹਰ ਸਾਡੋ ਪੂਰੀ ਸੋਹਣੀ ਕੁਆਲਿਟੀ ਚ ਪੂਰੀ ਆਏ ਹੋਏ ਖੱਟੇ ਬਦਾਮੀ ਰੰਗ ਦੇ ਦੀਵਾਨੇ ਦੋਖ ਸ਼ੁਕੀ ਜਾਨੀ ਬਾਈ ਜਰਸੀ, ਅੱਲਾ ਦੇ ਹੁਕਮ ਨਾਲ ਨਾ ਜਰਸੀ, ਇੱਥੇ ਰੱਖ ਬੱਚਾ, ਜਰਸੀ ਆਖੇ ਨੇ ਬੱਚਾ ਰੱਖ, ਆਈ ਸਮਝ, ਇਹ ਬੈਚ ਇਹ ਕੱਲ ਦੀ ਸੂਈ ਨਾ ਜਰਸੀ, ਕੱਲ ਦੀ ਕੱਲ ਦੀ ਬੱਚਾ ਜੀ ਤਾਂ ਸੁਬੱਚੀ ਬੱਚਾ ਬੱਚਾ ਠੀਕ ਹੈ, ਦੂਜਾ ਸੁਆ ਸੂਈ ਨੇ ਮੂੰਹ ਚੋਂ ਛਿੱਗੀ ਨਾ ਜਰਸੀ, ਬਾਲਟੀ ਥੱਲੇ ਧਰ ਕੇ ਚੋ ਸੋ ਮਸਕੀਨ ਪੂਰਾ ਮੁੱਠੜਾ ਥਾ, ਵਾਰਾ ਦੂਜਾ ਵਾਰਾ ਦੂਜਾ ਪਿੱਛੇ ਪਿੱਛੇ ਬੱਚਾ ਪਿੱਛੇ ਬੱਚਾ ਜੀ ਜੀ ਠੀਕ ਹੈ, ਸਾਉ ਸੀ ਮਸਕੀਨ ਪਿਛਲੇ ਸੁਆ ਕਾਟ ਦੇ ਬਾੜੀ ਦਾ 22 ਤੋਂ 24 ਕਿਲੋ ਦਾ ਯਾਰ, ਪਿਛਲੇ ਦਾ ਸਾਨੂੰ ਨਹੀਂ ਪਤਾ, ਇਸ ਟਾਈਮ ਕੋਈ ਆ ਕੇ ਬੋਲਾ ਬੋਲਾ ਚੋਵੇ ਕਿੰਨਾ ਚੋ ਲਵੇ, 18 ਤੋਂ 20 ਕਿਲੋ ਬੋਲਾ ਚੋ, ਗੱਲ ਮੁੱਕੀ, 20 ਲੀਟਰ ਤੱਕ ਦੀ ਮਿਲਕਿੰਗ ਕਪੈਸਿਟੀ ਇਸ ਟਾਈਮ ਇਹਦੇ ਕੋਲ ਮੌਜੂਦ ਹੈ, ਬਾਕੀ ਸੇਵਾ ਖਿਦਮਤ ਜਿੰਨੀ ਕਰ ਲਈ, ਬਾਕੀ ਹੁਸਨ ਵੀ ਅੱਲਾ ਕੋਲੋਂ ਮੰਗ ਕੇ ਬੱਚੀ ਨੇ ਯਾਰ, ਖਾਣੀ ਪੀਣੀ ਬੜੀਆਂ ਗਾਟ ਚੀਜ਼ਾਂ ਇੰਜ ਦੀਆਂ ਲੱਭਦੀਆਂ ਸ਼ੌਕ ਵਾਲੀਆਂ। ਲਓ ਜੀ, ਮੈਂ ਤੁਹਾਨੂੰ ਪਹਿਲੇ ਕਿਹਾ ਸੀ ਐਂਡ ਤੱਕ ਵੇਖਣ ਵਾਲੇ ਭਰਾ ਨੂੰ ਤੋਹਫੇ ਲੱਭਣੇ ਨੇ, ਮੋਹਸਨ ਜਰਸੀ ਕਿੰਨੇ ਦੀ ਜਾਨੀ ਬਾਈ? ਜਰਸੀ ਮੇਰੀ ਵੈੜ ਹੈ 5.5 ਲੱਖ ਦੀ। ਅੱਛਾ, ਅਮਲ ਤੇ ਲੱਭਦੀ ਨਹੀਂ, ਜੇ ਕਿਸੇ ਬਾਈ ਲੱਭ ਜਾਵੇ ਤਾਂ 5.5 ਤੇ 6 ਤੇ 7 ਲੱਖ ਰੁਪਇਆ ਰੇਟ ਹੈ। ਅੱਛਾ, ਲੇਕਿਨ ਅੱਜ ਉਹ ਨਹੀਂ ਬਰਾਵਰ, ਹਾਂ ਨਾ 100 ਰੁਪਇਆ ਨਹੀਂ ਛੱਡਣਾ, 4.80 ਲੱਖ ਦੀ ਬੱਚੀ, 4.80 ਦੀ, 4.80 ਦੀ ਯਾਰ ਪੱਕੀ ਗੱਲ ਹੀ, ਪਿਆਰ ਮੁਹੱਬਤਰਾ 4.80 ਲੱਖ ਦਾ। ਦੋਸਤੋ ਜੀ, ਜਰਸੀ ਦਾ ਰੇਟ ਜੇ 4.80 ਲੱਖ ਔਰ ਵੀਡੀਓ ਚ ਲੱਗਣ ਵਾਲੀ ਸਭ ਤੋਂ ਜੈਜ਼ ਤੇ ਸਭ ਤੋਂ ਸੋਹਣੀ ਖੂਬਸੂਰਤ ਗਾਂ ਹੈ, 24-25 ਕਿਲੋ ਦੁੱਧ ਵੀ ਨਾ ਕਰੇ ਤਾਂ ਵੀ ਮੇਰੀ ਹੈ। ਦੋਸਤੋ ਜੀ, 20 ਪਲੱਸ ਇਸ ਟਾਈਮ 18-17 ਬੋਲੇ ਦੀ ਚੁਆਈ ਔਰ 24-25 ਲੀਟਰ ਦਾ ਮਾਸ਼ਾਅੱਲਾ ਜੀ ਬਾਹਰ ਕੋ ਨਹੀਂ, ਔਰ ਅੱਜ ਦੇ ਡੇਟ ਚ 4,80,000 ਨੂੰ ਛੱਡ ਜਾ, 4.75 4,75,000 ਦੀ ਆਨ ਆ ਦੇ ਉੱਤੇ ਜਰਸੀ ਲਾਭ ਜੇਗੀ ਚਲਤੇ ਆਖਰੀ ਖੂਬਸੂਰਤੀ ਰਹੀ ਇਧਰ। ਲਓ ਜੀ ਦੋਸਤੋ, ਫਰੀਜ਼ੀਅਨ ਝੁੰਗੀ ਬਾਈ ਮੋਹਸਨ ਦੇ ਕੋਲ ਪੈਕੇਜ ਆ ਗਿਆ ਜੀ ਸਕਰੀਨ ਤੇ, ਸਸਤੀ ਗਾਂ ਜੈਜ਼ ਮੁੱਲ ਇਨਸ਼ਾਅੱਲਾ ਤਾਲਾ, ਝੁੰਗੀ ਏ ਸੋਹਣਾ ਰੰਗ ਪ੍ਰਿੰਟੇ ਡੱਬਾ ਤੇ ਬਾੜਾ ਫਰੈਸ਼ ਕਾਵੇ ਪਿੱਛੇ ਸੂ ਬੱਚਾ, ਪਿੱਛੇ ਬੱਚਾ ਨਾ ਬੱਚਾ ਤੋਂ ਐ ਚੀਜ਼ ਹੁਣ ਆਈ ਹੈ ਨਾ ਆਪਣੇ ਬੱਚੇ ਦੇ ਪਿੱਛੇ। ਮੋਹਸਨ ਬਾਈ ਜਿਹੜਾ ਥਣ ਖਿਲਾ ਜਾਨੀ ਭਾਈ, ਥਣ ਪਾਵਰ ਵਾਲਾ ਕਾਲ ਦੀ ਸੂਈ ਨੇ ਥੱਲੇ ਬੱਚਾ ਜਨਾਬ ਮੂੰਹ ਚੋਂ ਛਿੱਗੀ ਵਾਲਾ ਰੱਸੀ ਅੱਜ ਕਰ ਗਾਂ ਦੀ ਰੱਸੀ ਅੱਜ ਕਰ ਮੇਰਾ ਬਾਈ। ਦੋਸਤੋ ਜੀ ਚੈੱਕ ਕਰੋ ਜੀ, ਮੋਹਸਨ ਚਵਾਈ ਕਿੰਨੀ ਦੱਸੀ ਜਾਨੀ ਭਾਈ? 18 ਕਿਲੋ ਮੌਕੇ ਦੀ ਚਵਾਈ ਨਹੀਂ, ਸ਼ਰਾ ਤੋਂ ਕਸੀ 23-24 ਕਿਲੋ ਗਾ ਯਾਰ, 18 ਪੂਰਾ ਕਰਾਸੀ ਮੋਹਸਨ ਅੱਜ ਤਾਂ ਮੌਕੇ ਤੇ 18 ਕਿਲੋ ਚੋਇਆ ਗਾਂ ਥੱਲੇ ਦੇ ਨਜ਼ਰ ਆਉਂਦੇ ਨੇ ਅੱਲਾ ਦੇ ਹੁਕਮ। ਦੋਸਤੋ ਜੀ, 18 ਲੀਟਰ ਦੀ ਚਵਾਈ ਕੋਈ ਭਾਈ ਦੋਸਤ ਆ ਕੇ ਕਰਨਾ ਚਾਵੇ, ਅੱਛੀ ਚੀਜ਼ ਅੱਛੀ ਕੈਟਾਗਰੀ ਤੁਹਾਡੇ ਸਾਹਮਣੇ ਖਲੋਤੀ ਹੈ, ਫਰੀਜ਼ੀਅਨ ਤੇ ਝੁੰਗੀ ਪਿੱਛੇ ਸੋ ਬੱਚਾ ਥੱਲੇ ਬੱਚਾ ਜਾਨੀ ਭਾਈ, ਅਸੀਂ 16 ਤੋਂ 17 ਲੀਟਰ ਤੁਹਾਨੂੰ ਆਖਦੇ ਆ ਕਿ ਆ ਕੇ ਚੋ ਲਵੋ ਜਾਨੀ ਭਾਈ, ਨਸਲ ਕਿਹੜੀ ਇਹਨੂੰ ਵੀ 22 ਕਿਲੋ ਤਾਂ ਕਿਹੜਾ ਬਾਹਰ ਦੇ। ਚਲੋ ਇਹ ਤਾਂ ਫਿਰ ਮੌਸਮ ਫਰੈਸ਼ ਹੈ ਨਾ, ਸੱਜੀ ਦੇ ਬੋਲਾ ਹੁਣ ਮਾਸ਼ਾਅੱਲਾ ਵੇਖੋ ਪਾਵਰ ਵਾਲਾ ਮੋਠਾ ਲਾ, ਅੱਜ ਕਿੰਨੇ ਦੇ ਦਾਣਾ ਜਿਸ ਬਾਈ ਤੁਹਾਨੂੰ ਪਸੰਦ ਆਈ? ਹਾਂ ਨਾ 4,50,000 ਦੀ, 4.25 4.25 ਫਾਈਨਲ ਨੇ, ਫਾਈਨਲ ਗੱਲ ਐ ਵੇਖੋ ਜੀ, 4,50,000 ਥਣ ਖਿਲਾ ਵੇਖੋ, 16-17 ਲੀਟਰ ਬੋਲੇ ਦੀ ਚਵਾਈ ਪਿੱਛੇ ਬੱਚਾ, ਔਰ ਮੌਕੇ ਤੇ ਆ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਜਾਓ ਚਲਤੇ ਅਗਲੀ ਬਰੀਡ ਕਿਧਰ। ਲਓ ਜੀ, ਐਂਡ ਦੇ ਉੱਤੇ ਤੁਹਾਨੂੰ ਮਾਸ਼ਾਅੱਲਾ ਜੀ ਇੱਕ ਵੱਡੇ ਜਾਨਵਰ ਦਾ ਸ਼ੌਕ ਕਰਾ ਰਹੇ ਹਾਂ, ਇਹ ਜੇ ਜੈਨੂਇਨ ਮੋਨੀ ਫਰੀਜ਼ੀਅਨ HF ਕੈਟਾਗਰੀ ਦਾ ਵੱਡਾ ਦਾਣਾ ਮਾਸ਼ਾਅੱਲਾ ਜੀ, ਜਿਹੜੇ ਬਰਾ ਸ਼ੌਕ ਰੱਖਦੇ ਨੇ ਕੁਆਲਿਟੀ ਦੇ ਉੱਤੇ ਫੋਕਸ ਕਰਦੇ ਨੇ, ਬਰੀਡ ਤੇ ਫੋਕਸ ਕਰਦੇ ਨੇ, ਉਹਨਾਂ ਬਰਾਵਾਂ ਲਈ ਬਈ ਮੌਸਮ ਦੇ ਕੋਲ ਕੱਚੀ ਕੱਚੀ ਵੈੜ ਖਲੋਤੀ ਹੈ। ਮੌਸਮ ਬਾਈ ਆਓ ਜੀ, ਉਹ ਸ਼ੌਕੀਨ ਜਿਹੜਾ ਮਾਸ਼ਾਅੱਲਾ ਜੀ ਸ਼ੌਕ ਰੱਖਦੇ ਨੇ ਬਰੀਡ ਤੇ ਬਲੱਡ ਲੈਣ ਦਾ, ਵਾਹ ਬਈ ਵਾਹ, ਐਕਟਿਵ ਬੜੀ ਹੈ ਉੱਤੇ ਖਿਲਾਰ ਉੱਥੇ। ਮੌਸਮ ਸੂਏ ਕਿਨਵੇਂ ਚ ਜਾਨੇ ਬਾਈ? ਦੂਜਾ ਸੂਆ ਸੁਣਾ ਜੇ ਬਾੜੀ ਨੇ, ਹਾਏ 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 ਹਾਏ,
ਖੋਲ ਕੇ ਵਿਖਾਇਆ ਛੋਕਰਾ ਆਖਰੀ ਜਾਨਵਰ ਸੀ ਬਾਈ ਮੋਹਸਨ ਨੇ ਕਿਹਾ ਕਿ ਮਾਸ਼ਾ ਜੀ ਕੱਚੀ ਦਾ ਰੇਟ ਕੱਚਾ ਲੇਕਿਨ ਅੱਜ ਨਹੀਂ ਕਿਉਂਕਿ ਅੱਜ ਜਾਨਵਰ ਕੁਝ ਵਿਖਾ ਨਹੀਂ ਰਿਹਾ ਕਿਉਂਕਿ ਅਸੀਂ ਮਿਹਨਤ ਕੀਤੀ ਹੈ ਪੈਸੇ ਭਰੇ ਨੇ ਕਿਸੇ ਦੋਸਤ ਭਰਾ ਨੂੰ ਆ ਗਈ ਪਸੰਦ ਇਨਸ਼ਾਅੱਲਾ ਅਗਲੀ ਵੀਡੀਓ ਚ ਰੇਟ ਵੀ ਦਿਆਂਗੇ ਅੱਲਾ ਹਾਫਿਜ਼ ਜੀ ਪਾਕਿਸਤਾਨ।